मेरा ना सब तो ज्यादा जो ना फेवरेट वो इंडिया चो बिट्टू दगाल होया है। ते मैं मेरा मामू मामे का पुत्र होया ना छोटा, ओदा नाम ही मैं अगू बिट्टू रखे है, बिट्टू ओदे नाम ते। ते मेरी दुआ ही है कि चलो असी ते नहीं ते अगू ओ मेरी वजह कोशिश होएगी कि ओनू खिडाइए ओनू तैयार करिए। ते हले भी है ही छोटा 4 साल दा, लेकिन उन बिट्टू दे नाम ते ना मैं ओदा नाम बिट्टू रखे है। इंशाल्लाह चलो कि असर करके बाकी हो जाएगा, बाकी उन्होंने भी परमात्मा मेहर करे तो उन्होंने भी स्वर्ग च घर करे जनता च घर करे, उन्होंने भी बहुत घाट महसूस होंगी है। मैं उन्होंने भी सच्ची याद करके ना एवं वो एक गाना उन्होंने आया से बिट्टू दगाल दिया, वो मैं ना मोबाइल च रखे है। जो मैं कितने कला होव तो मैं उन्होंने दो गाना सुनना वा बिट्टू दगाल दिया तेरे तुर जान दियां पिंड गल्लां तुरियां। इन्हों दो बंद मेन बहुत ही दुख लगे, एवं दिली तौर पर ना इमोशनल हो जाता, रोन भी लग जाते हैं। हालांकि पता भी नहीं कि बिट्टू दगाल ते गुरजीत भाई किदा किथे, लेकिन वो दिल नूं बड़ी खिंचदी पई। दगाल दी की चीज चंगी लगदी है तुहानूं? जिहड़ी तुसां उहदी गल दस्सी ना कि उहने जदों बापू उहदे ने लोई लई ते ठंड च लोई लई ते उह उहने मारी बुक्कल मारी ते उहने आखिया अज मेरा मकसद पूरा होया। ओहदे तों बाद तुसां इक होर गल सुणाई, जिहड़ा उहनां दे उस्ताद जिन्हां दा नां सुन के उहनां कौडी सिक्खी शुरू कीती, उहनां दा जिहड़ा उहनां कोई 7-8 साल जिहड़ा कीता। ਤੇ ਫਿਰ ਉਹਦੇ ਤੋਂ ਬਾਅਦ ਇੱਕ ਹੋਰ ਤੁਹਾਨੂੰ ਦਾ ਕਿੱਸਾ ਸੁਣਾਇਆ, ਉਹ ਜਿਹੜਾ ਉਹ ਕੋਈ ਭੈਣ ਬੈਠੀ ਸੀ ਉਹਨਾਂ ਦਾ ਕੋਈ ਫੈਨ ਸੀ, ਉਹਦੀ ਭੈਣ ਬੈਠੀ ਸੀ, ਉਹਨਾਂ ਕਿਹਾ ਉਹ ਭੈਣ ਨੂੰ ਫਿਰ ਮੋਟਰਸਾਈਕਲ ਦਿੱਤਾ ਤੇ ਫਿਰ ਜੀਜਾ ਲੈਣ ਗਿਆ। ਯਾਰ ਜਿਹੜੀਆਂ ਤੁਸੀਂ ਗੱਲਾਂ ਸੁਣਾਈਆਂ ਉਹ ਇੰਝ ਦਿਲ 'ਚ ਬੈਠੀਆਂ ਨੇ ਨਾ ਕਿ ਮੈਂ ਘਰ ਆਪਣੀ ਮੰਮੀ ਨੂੰ ਵੀ ਉਹ ਗੱਲਾਂ ਸੁਣਾਈਆਂ, ਫਿਰ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਉਹ ਗੱਲਾਂ ਸੁਣਾਈਆਂ। ਤੁਹਾਡੀਆਂ ਇਹ ਗੱਲਾਂ ਸੱਚੀ ਗੱਲ ਹੈ, ਇਹ ਤੁਹਾਡੀਆਂ ਕੀਤੀਆਂ ਗੱਲਾਂ ਫਿਰ ਮੈਂ ਘਰ ਆਪਣੀ ਮੰਮੀ ਨੂੰ ਵੀ ਸੁਣਾਈਆਂ, ਫਿਰ ਇੱਥੇ ਆਪਣੇ ਜਿੰਨੇ ਵੀ ਦੋਸਤ ਜਦੋਂ ਬੈਠੇ ਆ ਉਦੋਂ ਬਿੱਟੂ ਦਗਾਲ ਦੀ ਗੱਲ ਤੇ ਉਦੋਂ ਹੀ ਇਹ ਗੱਲਾਂ ਤੁਹਾਡੀਆਂ ਉਹ ਤੁਹਾਡੇ ਤੇ ਸੁਣੀਆਂ ਨਾ, ਤੇ ਉਹ ਫਿਰ ਅਗਾਂ ਸ਼ੇਅਰ ਕੀਤੀਆਂ। ਇਸ ਤਰ੍ਹਾਂ ਹੀ ਨਾ ਮੇਰਾ ਦਿਲ ਕਰ ਰਿਹਾ ਸੀ ਮੈਂ ਕਿਤਾਬ ਲਵਾਂ ਕਿੱਥੋਂ, ਠੀਕ ਹੈ ਨਾ, ਲੇਕਿਨ ਮੈਂ ਕਿਹਾ ਲਿਲ ਵੀ ਲਈ ਤੇ ਹਿੰਦੀ 'ਚ ਹੋਣੀ ਹੈ, ਪੰਜਾਬੀ ਜਿਹੜੀ ਤੁਹਾਡੀ ਹੈ ਉਹਦੇ 'ਚ ਸਾਨੂੰ ਪੜ੍ਹਨਾ 'ਚ ਦਿੱਕਤ ਹੁੰਦੀ ਹੈ ਨਾ, ਜਾਂ ਤਾਂ ਹੋਏ ਨਾ ਕਿ ਉਹ ਇੰਗਲਿਸ਼ ਵਰਡ 'ਚ ਲਿਖੀ ਹੋਏ ਤੋ ਤਾਂ ਫਿਰ ਬੰਦਾ ਪੜ੍ਹ ਲੈਂਦਾ, ਉਹ ਪੰਜਾਬੀ ਨਹੀਂ ਸਮਝ ਆਉਂਦੀ, ਬੋਲ ਤਾਂ ਲੈਂਦੇ ਲੇਕਿਨ ਉਹ ਤੁਹਾਡੇ ਵਾਲੀ ਜਿਹੜੀ ਨਾ ਸਾਡੀ ਉਰਦੂ ਭਾਸ਼ਾ 'ਚ ਨਾ ਤੁਹਾਡੀ ਪੰਜਾਬੀ 'ਚ ਤਾਂ ਕਰਕੇ। ਨਹੀਂ ਤੇ ਨਾ ਇੱਥੇ ਸਾਡੇ ਆਂਟੀ ਨੇ ਤੇ ਉਹ ਇੰਡੀਆ ਤੋਂ ਨੇ, ਸਹੀ ਨਾ ਉਹ ਗਏ ਨੇ ਹੁਣ ਇੰਡੀਆ ਨੀ, ਤੇ ਮੈਂ ਉਹਨਾਂ ਨੂੰ ਫੋਨ ਕੀਤਾ ਸੀ ਅਗਲੇ ਦਿਨ ਉਹਨਾਂ ਦੀ ਪਤਾ ਲੈਣ ਲਈ ਉਹ ਠੀਕ ਨੇ ਸਨ, ਤਬੀਅਤ ਨਹੀਂ ਸੀ ਠੀਕ, ਨਹੀਂ ਤੇ ਮੈਂ ਉਹਨਾਂ ਨੂੰ ਕਹਿਣਾ ਸੀ ਕਿਤਾਬ ਲੈ ਕੇ ਆਉਣ, ਲੇਕਿਨ ਉਹੀ ਗੱਲ ਨਾ ਫਿਰ ਤੁਹਾਡੀ ਉਹ ਕਿਤਾਬ ਹਿੰਦੀ 'ਚ ਲਿਖੀ ਤੇ ਉਹ ਤਾਂ ਫਿਰ ਸਮਝ ਨਹੀਂ ਸੀ ਆਉਂਦੀ, ਨਹੀਂ ਤੇ ਮੇਰਾ ਦਿਲ ਕਰਦਾ ਉਹ ਕਿਤਾਬ ਪੜ੍ਹਨ ਨੂੰ ਕਿ ਉਹ ਕਿਤਾਬ ਦੂਸਰਾ ਕੀ ਲਿਖਿਆ। ਜਦੋਂ ਤੁਸੀਂ 2-3 ਵਾਕਏ ਦੱਸੇ ਨੇ ਮੈਂ ਉਹਨਾਂ 'ਤੇ ਬੜਾ ਇੰਪ੍ਰੈਸ ਹੋਇਆ, ਮੁਤਾਸਰ ਹੋਇਆ ਕਿ ਯਾਰ ਵੇਖਣਾ ਚਾਹੀਦਾ ਬਿੱਟੂ ਦਗਾਲ ਦੀ ਹੋਰ ਲਾਈਫ ਨੂੰ ਵੇਖਣਾ ਪਰਖਣਾ ਚਾਹੀਦਾ ਕਿ ਕੀ ਬੰਦਾ ਸੀ ਉਹ। ਲੇਕਿਨ ਉਹਦੀ ਨਾ ਉਹਦੀ ਸ਼ਖਸੀਅਤ ਤੋਂ ਮੁਤਾਸਰ ਹੋ ਕੇ ਉਹਦੇ ਫੈਨ ਹੋ ਗਏ। ਮੈਂ ਕਹਿੰਦਾ ਆਪਣੇ ਮਾਮੇ ਦਾ ਮੁੰਡਾ ਹੋਇਆ ਮੇਰਾ, ਠੀਕ ਹੈ ਨਾ, ਛੋਟਾ ਤੇ ਉਹਦਾ ਨਾਮ ਬਿੱਟੂ, ਉਹਦਾ ਨਾਮ ਬਿੱਟੂ ਰੱਖਿਆ ਸਿਰਫ ਬਿੱਟੂ ਦੇ ਨਾਂ 'ਚ। ਤੇ ਮੈਂ ਤੇ ਫਿਰ ਮੰਮੀ ਆਪਣੀ ਨੂੰ ਦੱਸਿਆ ਕਿ ਜਿਹੜਾ ਨਾਂ ਤੁਸੀਂ ਰੱਖ ਲਿਆ ਦੁਆ ਕਰੋ ਕਿ ਇਹ ਉਹਦੇ ਵਾਂਗੂ ਹੋਈਏ, ਤੇ ਫਿਰ ਤੁਹਾਨੂੰ ਵੀ ਪਤਾ ਲੱਗ ਜਾਏਗਾ। ਮੈਂ ਉਹਨਾਂ ਨੂੰ ਗੱਲਾਂ ਸੁਣਾਉਂਦਾ ਰਹਿੰਦਾ ਕਿ ਬਿੱਟੂ ਆਇਆ ਸੀ, ਬਿੱਟੂ ਆਇਆ ਸੀ। ਤੇ ਮੇਰਾ ਦਿਲ ਕਰਦਾ ਸੀ ਉਹਨੂੰ ਜਾ ਕੇ ਨਾ ਹੁਣ ਬਿੱਟੂ ਆਪਣੇ ਛੋਟੇ ਜਿਹੜਾ ਛੋਟਾ ਬਿੱਟੂ ਹੈ ਉਹਨੂੰ ਫਿਰ ਬਿੱਟੂ ਦਗਾਲ ਦੀ ਸ਼ਰਟਾਂ ਬਣਵਾ ਕੇ ਨਾਲ ਉਹਦੀਆਂ ਬਣਵਾ ਕੇ ਨਾ ਤੇ ਉਹਨੂੰ ਪਵਾਵਾਂ ਕਰਾਂ, ਤੇ ਫਿਰ ਉਹਨੂੰ ਜਰਾ ਸ਼ੁਰੂ ਤੋਂ ਹੀ ਉਹਦੀ ਨਾ ਇੱਕ ਨੇੜਤਾ ਮਹਿਸੂਸ ਹੋਏ ਕਿ ਪਤਾ ਲੱਗੇ ਕਿ ਮਤਲਬ ਜਦੋਂ ਨਿੱਕਿਆ ਹੁੰਦਾ ਤੂੰ ਤਾਂ ਪਰਵਾਨ ਚ ਰਹੇਗਾ ਨਾ ਇੱਕ ਸ਼ਹਿਰ ਨੂੰ ਫਾਲੋ ਕਰੇਗਾ, ਤੇ ਫਿਰ ਕਿਧਰੇ ਨਾ ਕਿਧਰੇ ਉਹਦਾ ਹੱਥ ਪੱਲਾ ਫੜ ਲਏਗਾ ਤੇ ਅਗਾਂਹ ਨੂੰ ਵੱਧ ਜਾਏਗਾ ਤਾਂ ਕਰਕੇ। ਬਾਕੀ ਚਲੋ ਰੱਬ ਉਹਨੂੰ ਚੰਗੇ ਪਾਸੇ ਲਾਏ। ਤੇ ਇਹ ਗੱਲਾਂ ਬਾਤਾਂ ਜਿਹੜੀਆਂ ਤੁਹਾਨੂੰ ਦੱਸੀਆਂ ਜਿਹੜੀਆਂ ਤੁਸੀਂ ਦੱਸੀਆਂ ਨੇ ਉਹ ਸੁਣ ਕੇ ਉਹਨਾਂ ਤੋਂ ਮੁਤਾਸਰ ਹੋਏ ਤੇ ਲੇਕਿਨ ਉਹ ਜਿੱਦਣ ਗਿਆ ਉਂਜ ਤੇ ਸਾਰੇ ਜਿੰਨੇ ਪਲੇਅਰ ਨੇ ਨਾ ਆਪਣੇ ਪੰਜਾਬੀ ਹੋਰ ਵੀ ਤੁਹਾਡੇ ਜਿੰਨੇ ਵੀ ਨੇ ਤੁਹਾਡੇ ਕੀ ਸਾਡੇ ਕੀ ਸਾਰਿਆਂ ਨਾਲ ਪਿਆਰ ਕਰੀਦਾ। ਲੇਕਿਨ ਜਦੋਂ ਇਹਨਾਂ ਦੀਆਂ ਸਟੋਰੀਆਂ ਸੁਣੀਆਂ ਨਾ ਗੁਰਲਾਲ ਗੁਰਪ੍ਰੀਤ ਬਾਈ ਦੀ ਸਹੀ ਨਾ ਗੁਰਜੀਤ ਬਾਈ ਦੀ ਗੁਰਪ੍ਰੀਤ ਤੁਹਾਡੇ ਹੀ ਨਾਂ ਹੈ ਨਾ ਗੁਰਜੀਤ ਬਾਈ ਦੀ ਤੇ ਨਾਲ ਬਿੱਟੂ ਦਗਾਲ ਦੀ ਜਦੋਂ ਡੈਥ ਹੋ ਗਈ ਇਹਨਾਂ ਦੋਵਾਂ ਨੇ ਮੈਨੂੰ ਬਹੁਤ ਜ਼ਿਆਦਾ ਇਮੋਸ਼ਨ ਕੀਤਾ ਕਿ ਮੈਂ ਗੁਰਜੀਤ ਬਾਈ ਲਈ ਵੀ ਰੋਇਆ, ਪਤਾ ਨਹੀਂ ਕਿਉਂ ਜੀ ਦਿਲ 'ਚ ਆ ਗਿਆ। ਤੇ ਬਿੱਟੂ ਦਗਾਲ ਦੀ ਤੇ ਬਹੁਤ ਜ਼ਿਆਦਾ ਉਹਦਾ ਤੇ ਹਾਲੇ ਵੀ ਜਦੋਂ ਕਿਤੇ ਮੈਂ ਗਾਣਾ ਸੁਣਦਾ ਹੋਵਾਂ ਨਾ ਬਿੱਟੂ ਦਗਾਲ ਦੇ ਤੇ ਉਦੋਂ ਫਿਰ ਤੇ ਅਕਸਰ ਮੈਂ ਉਹਦਾ ਗਾਣਾ ਸੁਣਦਾ ਹੀ ਰਹਿੰਦਾ ਤੇ ਜਦੋਂ ਫਾਰਗ ਹੋਵਾਂ ਉਹਦਾ ਸੁਣਦਾ ਰਹਿੰਦਾ।
ਬਾਕੀ ਚਲੋ ਦਵਾਈ ਕੀਤੀ ਜਾ ਸਕਦੀ ਹੈ। ਹੁਣ ਦਿਲ ਚ ਇੱਛਾ ਹੁੰਦੀ ਹੈ ਕਿ ਕਦੀ ਇੱਕ ਵਾਰੀ ਬਿੱਟੂ ਨੂੰ ਜਮੇਲ ਲੈਂਦੇ, ਕੋਈ ਬਹਿ ਕੇ ਜਿੰਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਉਹਨਾਂ ਨਾਲ ਕਰ ਲੈਂਦੇ। ਹੁਣ ਦਿਲ ਕਰਦਾ ਕਿ ਚਲੋ ਉਹਨਾਂ ਨਾਲ ਨਹੀਂ ਤੇ ਗੁਰਜੀਤ ਬਾਈ ਨਾਲ ਕਿਤੇ ਕਰ ਲਈਏ, ਉਹਨਾਂ ਨੂੰ ਦੱਸੀਏ ਵਾਮ ਕਿੰਨਾ ਪਿਆਰ ਕਰਦੀ ਤੁਹਾਨੂੰ, ਠੀਕ ਹੈ ਨਾ। ਇਹ ਆਮ ਬੰਦੇ ਦੀ ਫੀਲਿੰਗ ਹੈ, ਮੈਂ ਆਮ ਨਹੀਂ ਪਤਾ ਉਹਨਾਂ ਨੂੰ, ਹਾਂ ਨੂੰ ਨਹੀਂ ਸੀ ਪਤਾ, ਲੇਕਿਨ ਜਦੋਂ ਉਹਨਾਂ ਦੀ ਸਟੋਰੀ ਸੁਣੀ ਹੈ ਫਿਰ ਹੌਲੀ ਹੌਲੀ ਪਤਾ ਲੱਗ ਜਾਂਦਾ, ਠੀਕ ਹੈ ਨਾ। ਤਾਂ ਕਰਕੇ ਤੇ ਇਹ ਦਿਲ ਦੀਆਂ ਜਿਹੜੀਆਂ ਗੱਲਾਂ ਹੈ ਉਹ ਸਾਂਝੀਆਂ ਹੋ ਰਹੀਆਂ ਤੁਹਾਡੇ ਨਾਲ। ਕਿਸੇ ਨੇ ਉਂਜ ਨੰਬਰ ਪਾ ਦਿੱਤਾ ਹੋਣਾ, ਇਹ ਬਾਈ ਦਾ ਨੰਬਰ ਨੇ, ਉਹ ਮੈਂ ਮੈਸੇਜ ਕੀਤਾ ਤੇ ਅੱਗੋਂ ਆਇਆ ਵੀ ਮੈਨੂੰ ਰਿਪਲਾਈ ਉਹਦੇ ਤੇ, ਲੇਕਿਨ ਉਹਦੇ ਤੇ ਮੇਰੀ ਗੱਲ ਨਾ ਹੋ ਸਕੀ ਨਾ। ਮੈਂ ਕੀਤਾ ਵੀ ਹੈ, ਬਾਕੀ ਜੇ ਤੁਸੀਂ ਕਰਵਾ ਦੋਗੇ ਤੁਹਾਡੀ ਵੀ ਮਿਹਰਬਾਨੀ, ਤੇ ਸਾਡਾ ਤੇ ਫਿਰ ਕਿਆ ਹੀ ਬਾਤ ਹੈ, ਆਪਣੇ ਪਸੰਦੀਦਾ ਬੰਦੇ ਨਾਲ ਗੱਲਬਾਤ ਹੋਈ ਤੇ ਫਿਰ ਹੋਰ ਕੀ ਚਾਹੀਦਾ। ਤੇ ਇਹ ਤਾਂ ਬੜੀ ਵੱਡੀ ਗੱਲ ਹੈ, ਸਾਡੀਆਂ ਉਹਦੇ ਦੁਆਵਾਂ ਨੇ ਕਿ ਰੱਬ ਉਹਨਾਂ ਨੂੰ ਛੇਤੀ ਤੋਂ ਛੇਤੀ ਰਿਕਵਰ ਕਰੇ ਤੇ ਉਹ ਵਾਪਸ ਆਪਣੀ ਲਾਈਫ 'ਚ ਜਿੱਦਾਂ ਪਹਿਲਾਂ ਸਨ। ਤੇ ਉਹ ਜਿੱਦਾਂ ਤੁਸੀਂ ਵੇਖਿਆ ਹੋਏਗਾ, ਹੁਣ ਵਾਇਰਲ ਵੀਡੀਓ ਹੋਈ ਹੈ 2011 ਦੇ ਇੰਟਰਵਿਊ ਤੇ ਨਾਲ ਉਹਨਾਂ ਦਾ 2021 ਦਾ, ਉਹ ਬੜਾ ਟੱਚ ਕਰਦਾ ਨਾ, ਕਿ ਜਦੋਂ ਉਹ ਕਹਿ ਰਹੇ ਨੇ ਕਿ ਜਦੋਂ ਪਲੇਅਰ ਥੋੜ੍ਹਾ ਜਿਹਾ ਮੱਠਾ ਹੁੰਦਾ ਕੋਈ ਨੀ ਪੁੱਛਦਾ, ਤੇ ਫਿਰ ਇੱਕ ਪਾਸੇ ਉਹ ਕਹਿ ਰਹੇ ਨੇ ਜਦੋਂ ਅਗਲਾ ਕਲਿੱਪ ਚੱਲਦਾ ਕਿ ਇਹ ਜਿਹੜਾ ਜੀ ਟਾਈਮ ਮੇਰੇ ਤੇ ਐਸਾ ਆ ਗਿਆ ਕਿ ਚਲੋ ਕੁੱਝ ਨਾ ਕੁੱਝ ਕੋਈ ਪੈਲੀ ਬੰਨਾ ਹੋਈਏ, ਕਿਤੇ ਕਿ ਠੇਕੇ ਤੇ ਲਈਏ, ਕੋਈ ਅਕੈਡਮੀ ਸ਼ੁਰੂ ਕਰ ਲਈਏ, ਕਿਤੇ ਕੋਈ ਬਾਹਰ ਤੁਰ ਜਾਈਏ, ਉਹ ਫਿਰ ਇੰਨੀ ਦਿਲ ਨੂੰ ਟੱਚ ਕਰਦੀ ਹੈ ਨਾ ਕਿ ਮਹਿਸੂਸ ਨੀ ਕਰ ਸਕਦਾ ਵੀ ਕਦੀ ਇਹ ਦੌਰ ਸੀ। ਜਿਸ ਤਰ੍ਹਾਂ ਤੁਹਾਨੂੰ ਵੀਡੀਓ 'ਚ ਵੀ ਦੱਸਿਆ ਕਿ ਇਹ ਛੱਕਾ ਸੀ ਜਿਹਦੇ ਥੱਲੇ 4 ਬੁਲਟ ਖਲੋਂਦੇ ਸਨ, ਫਿਰ ਸਕਾਰਪੀਓ ਖਲੋਂਦੀ ਸੀ, ਇੱਕ ਹੋਰ ਗੱਡੀ ਤੋਂ ਸਾਨੂੰ ਦਾ ਨਾਂ ਲਿਆ ਮੈਨੂੰ ਚੇਤਾ ਭੁੱਲ ਗਿਆ ਕਿ ਇਹ ਉਦੋਂ ਉਹ ਦੌਰ ਸੀ। ਹਾਂਜੀ ਸਕੌਡਾ ਆ ਗਈ ਸੀ, ਹਾਂਜੀ ਹਾਂਜੀ ਸਕੌਡਾ ਬਿਲਕੁਲ। ਤੇ ਫਿਰ ਉਹ ਜਦੋਂ ਗੱਲਾਂ ਚੇਤੇ ਆਉਂਦੀਆਂ ਨੇ ਕਿ ਯਾਰ ਉਦੋਂ ਇਹ ਦੌਰ ਸੀ, ਅੱਜ ਇਹ ਦੌਰ ਕੀ ਹੁੰਦਾ ਬੰਦੇ ਦਾ, ਤੇ ਫਿਰ ਏਡਾ ਵੱਡਾ ਸੁਪਰ ਸਟਾਰ। ਫਿਰ ਮੈਂ ਸਾਰੀਆਂ ਕਬੱਡੀਆਂ ਵੀ ਇਹਨਾਂ ਦੀਆਂ ਵੇਖੀਆਂ ਨਾ, ਕੱਢ ਕੱਢ ਕੇ ਜਿਹੜੀਆਂ ਜੰਜਵੇ ਦੇ ਨਾਲ ਉਹਨਾਂ ਦੀ ਯੂਕੇ ਚ ਵੀ ਝੜਪ ਹੋਈ, ਉਹ ਵੀ ਵੇਖੀਆਂ। ਫਿਰ ਕੈਨੇਡਾ ਦੇ ਜੋ ਬੈਸਟ ਹੋਏ 2007 ਦੇ ਉਹ ਵੀ ਵੇਖੀਆਂ। ਕਿਆ ਬਾਤ ਯਾਰ, ਧੰਨ ਨੀ ਬੰਦਾ ਨਾ, ਬਾਕੀ ਚਲੋ ਖੈਰ ਹੁੰਦੀ ਹੈ। ਫਿਰ ਬੰਦਾ ਜਦੋਂ ਮਾੜੇ ਪਾਸੇ ਪੈ ਗਏ, ਤੁਹਾਡੇ ਵਾਲੀ ਉਹੀ ਗੱਲ ਤੁਸੀਂ ਇੰਟਰਵਿਊ ਚ ਵੀ ਕਹੀ ਸੀ ਕਿ ਬਹੁਤੇ ਬੰਦਿਆਂ ਤੇ ਵਿਸ਼ਵਾਸ ਕਰ ਲਿਆ ਨਾ ਗੁਰਜੀਤ ਬਾਈ ਨੇ, ਜਾਂ ਤੇ ਹੋਏ ਨਾ ਕਿਤੇ ਇੱਕ ਦਿਨ ਹੋਇਆ ਹੋਏ ਵਿਸ਼ਵਾਸ ਕੀਤਾ ਹੋਏ, ਉਹਨਾਂ ਕਰ ਲਿਆ ਵਧੇਰਿਆਂ ਤੇ ਕਿ ਪਲੇਅਰ ਬੜਾ ਵੱਡਾ ਹੋ ਗਿਆ ਤੁਹਾਡੀਆਂ। ਮੈਂ ਕਿਹਾ ਇੱਕ ਇੱਕ ਗੱਲ ਦੀ ਜਿਹੜੀ ਤੁਹਾਡੀ ਇੰਟਰਵਿਊ ਦੀਆਂ ਦਿਨ ਉਹ ਯਾਦ, ਜਿਹੜੀ ਤੁਸੀਂ ਕਿਹਾ ਕਿ ਇੱਕ ਬੰਦੇ ਦਾ ਲੜ ਫੜਿਆ ਹੋਏ, ਚਲੋ ਇੱਕ ਮਸ਼ਵਰਾ ਦੇਗਾ ਕੋਈ ਚੰਗਾ ਮਾੜਾ ਦੇਗਾ, ਲੇਕਿਨ ਉਹਨਾਂ ਨੂੰ ਬੰਦਿਆਂ ਕਿਹਾ ਜੀ ਪਲੇਅਰ ਹੀ ਬਹੁਤ ਵੱਡਾ ਹੋ ਗਿਆ, ਠੀਕ ਹੈ ਨਾ। ਤੂੰ ਫੜਿਆ ਗਿਆ ਤੇ ਤੇਰੀ ਬੇਇੱਜ਼ਤੀ ਤੇ ਇਸ ਤਰ੍ਹਾਂ ਖਤਮ ਤੇ ਜੇ ਤੇ ਉਦੋਂ ਫਿਰ ਸ਼ੁਰੂ ਹੁੰਦੇ ਹੁੰਦੇ ਕਿਹੜੇ ਪਾਸੇ ਤੇ ਅੱਜ ਫਿਰ ਕਿੱਥੇ ਆ ਪਹੁੰਚੇ। ਜੀ ਜੀ ਖੈਰ ਹੁੰਦੀ ਖੈਰ ਹੁੰਦੀ। ਤੇ ਬਿੱਟੂ ਬਾਈ ਦਾ ਕੋਈ ਕੋਈ ਗੱਲਬਾਤ ਕੋਈ ਚੰਗੀ ਜਿਹੜੀ ਤੁਹਾਨੂੰ ਕੋਈ ਗੱਲ ਚੰਗੀ ਉਹਨਾਂ ਦੀ, ਤੁਹਾਡਾ ਕੋਈ ਇੱਥੇ ਆਇਆ ਹੋਇਆ ਤੇ ਮਿੱਤਰ ਤੈਨੂੰ ਮੈਂ ਕਿਤਾਬ ਦੇ ਸਕਦਾ ਜੀ, ਤੁਸੀਂ ਉਹਨੂੰ ਰੱਖ ਲਿਆ ਜੇ ਕਿਤਾਬ ਚਾਹੇ ਆਪਦੇ ਕੋਲ ਪੜ੍ਹੀ ਜਾਂ ਨਾ ਜਾਵੇ, ਘੱਟੋ ਘੱਟ ਬਿੱਟੂ ਤੋਂ ਗੱਲ ਤੁਹਾਡੇ ਕੋਲੇ ਹੋਏਗਾ ਤੇ ਸਹੀ ਨਾ। ਕਿਆ ਬਾਤ ਹੈ ਕਿਆ।